ਮੇਰਾ ਮਨ ਹਰ ਹਰ ਰਾਮ ਨਾਮ ਰਸ ਟੀਕ। ਏ ਪਾਈ ਗੁਰੂ ਦੀ ਕਿਰਪਾ ਨਾਲ ਮੇਰੇ ਮਨ ਵਿੱਚ ਹਰ ਵੇਲੇ ਪਰਮਾਤਮਾ ਦਾ ਨਾਮ ਰਸ ਟਿਕਿਆ ਰਹਿੰਦਾ ਹੈ। ਗੁਰਮੁਖ ਨਾਮ ਸੀਤਲ ਜਲ ਪਾਇਆ ਹਰ ਹਰ ਨਾਮ ਪੀਆ ਰਸ ਚੀਕ। ਰਹਾਉ। ਜਿਸ ਮਨੁੱਖ ਨੂੰ ਗੁਰੂ ਦੇ ਸੰਮਕ ਹੋ ਕੇ ਆਤਮਕ ਠੰਡ ਪਾਣ ਵਾਲਾ ਨਾਮ ਜਲ ਮਿਲ ਜਾਂਦਾ ਹੈ। ਉਹ ਮਨੁੱਖ ਪਰਮਾਤਮਾ ਦਾ ਨਾਮ ਰਸ ਢੀਕ ਲਾ ਕੇ ਪੀਂਦਾ ਰਹਿੰਦਾ ਹੈ ਜਿਨ ਹਰ ਹਿਰਦੇਂ ਪ੍ਰੀਤ ਲਗਾਨੀ ਤਿਨਾ ਮਾਸਤਕ ਊਜਲ ਟੀਕ ਹੈ ਭਾਈ ਗੁਰੂ ਨੇ ਜਿਨਾ ਮਨੁੱਖਾ ਦੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਲ ਪੈਦਾ ਕਰ ਦਿੱਤਾ ਲੋਕ ਪਰਲੋਕ ਵਿੱਚ ਆਉਣਾ ਦੇ ਮੱਥੇ ਉੱਤੇ ਸੋਭਾ ਦਾ ਰੋਸ਼ਨ ਟਿੱਕਾ ਲੱਗਾ ਰਹਿੰਦਾ ਹੈ ਹਰ ਜਨ ਸੋਭਾ ਸਭ ਜਗ ਉੱਪਰ ਜੋ ਵਿੱਚ ਉਹ ਡਵਾ ਸਾਸ ਕੀਕ हे ਪਾਈ ਪਰਮਾਤਮਾ ਦੇ ਭਗਤਾ ਦੀ ਸੋਭਾ ਸਾਰੇ ਜਹਾਨ ਉਤੇ ਕਿਲਰ ਜਾਂਦੀ ਹੈ ਜਿਵੇਂ ਆਕਾਸ਼ ਦੇ ਤਾਰਿਆਂ ਵਿੱਚ ਚੰਦਰਮਾ ਸੋਹਣਾ ਬਣਾਇਆ ਹੋਇਆ ਹੈ ਜਿਨ ਹਰ ਹਿਰਦੇ ਨਾਮ ਨਾ ਵਸਿਓ ਤਿੰਨ ਸਭ ਕਾਰਜ ਪੀਕ ਪਰ हे ਪਾਈ ਜਿਨਾ ਮਨੁੱਖਾ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸਦਾ ਉਹਨਾਂ ਦੇ ਦੁਨੀਆ ਵਾਲੇ ਸਾਰੇ ਹੀ ਕੰਮ ਫਿੱਕੇ ਹੁੰਦੇ ਹਨ ਉਹਨਾਂ ਦੇ ਜੀਵਨ ਨੂੰ ਰੁੱਖਾ ਬਣਾਈ ਰੱਖਦੇ ਹਨ ਜੈਸੇ ਸੀਗਾਰ ਕਰੈ ਦੇਹ ਮਨੁੱਖ ਨਾਮ ਬਿਨਾ ਨਾ ਕਟੇ ਨੱਕ ਕੀਕ ਜਿਵੇਂ ਕੋਈ ਨੱਕ ਵੱਡਾ ਮਨੁੱਖ ਆਪਣੇ ਮਨੁੱਖਾ ਸਰੀਰ ਦੀ ਸਜਾਵਟ ਕਰਦਾ ਹੈ ਪਰ ਨੱਕ ਤੋਂ ਬਿਨਾ ਬਿਨਾ ਨੱਕ ਉਹ ਸਜਾਵਟ ਕਿਸ ਆਰਥ ਪਰਮਾਤਮਾ ਦੇ ਨਾਮ ਤੋਂ ਬਿਨਾ ਮਨੋਕ ਨਕ ਵੱਡੇ ਹੀ ਹਨ ਘਟ ਘਟ ਰਮਈਆ ਰਮਤਿ ਰਾਮ ਰਾਏ ਸਭ ਵਰਤੈ ਸਭ ਮਹਿ ਇਕ ਏ ਭਾਈ ਉਂਜ ਤਾਂ ਸੋਨੇ ਰਾਮ ਪ੍ਰਭੂ ਪਾਚਾ ਹਰੇਕ ਸ਼ਰੀਰ ਵਿੱਚ ਵਿਆਪਕ ਹੈ ਸਾਰੀ ਸ੍ਰਿਸ਼ਟੀ ਵਿੱਚ ਸਾਰੇ ਜੀਵਾ ਵਿੱਚ ਉਹ ਆਪ ਕੀ ਮੋਜੂਦ ਹੈ ਪਰ ਜਾਨ ਨਾਨਕ ਕੋ ਹਰ ਕਿਰਪਾ ਧਾਰੀ ਗੁਰਬਚਨ ਤੇ ਆਇਓ ਘਰੀ ਮੀਕ ਹੇ ਨਾਨਕ ਜਿਨਾ ਸੇਵਕਾ ਉਤੇ ਉਸਨੇ ਮਿਹਰ ਕੀਤੀ ਉਹ ਗੁਰੂ ਦੇ ਬਚਨਾ ਉਤੇ ਤੁਰ ਕੇ ਘੜੀ ਘੜੀ ਹਰ ਵੇਲੇ ਉਸਦਾ ਨਾਮ ਸਿਮਰਨ ਲੱਗ ਪਏ ਪਰਬਤੀ ਮਹੱਲਾ ਚੌਥਾ ਰਾਗ ਪਰਬਤੀ ਵਿੱਚ ਉਚਾਨ ਕੀਤੀ ਹੋਈ ਇਹ ਤਾਂ ਗੁਰੂ ਰਾਮਦਾਸ ਜੀ ਦੀ ਬਾਣੀ ਹੈ ਆਗਮ ਦਿਆਲ ਕਿਰਪਾ ਪ੍ਰਭ ਧਾਰੀ ਮੁਖ ਹਰ ਹਰ ਨਾਮ ਹਮ ਕਹੇ हे ਭਾਈ ਆ ਪਹੁੰਚ ਆਤੇ ਦਿਆ ਦੇ ਸੋਮੇ ਪ੍ਰਭੂ ਨੇ ਜਦੋਂ ਅਸਾਂ ਜੀਵਾ ਉਤੇ ਮਿਹਰ ਕੀਤੀ ਤਾਂ ਅਸੀਂ ਮੂੰਹ ਨਾਲ ਉਸ ਦਾ ਨਾਮ ਜਪਿਆ ਪਾਤੇ ਤਪਾਵਨ ਹਰ ਨਾਮ ਧਿਆਇਓ ਸਭ ਕੇਲੇ ਵਿਖ ਪਾਪ ਲਹੇ हे ਭਾਈ ਜਿਨ੍ਹਾਂ ਮਨੁੱਖਾਂ ਨੇ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਿਆ ਉਨਾਰੇ ਸਾਰੇ ਹੀ ਪਾਪ ਦੂਰ ਹੋ ਗਏ ਜਪ ਮੰ ਆਰਾਮ ਨਾਮ ਰਵ ਰਹੇ ਏ ਮੇਰੇ ਮਨ ਜਿਹੜਾ ਪ੍ਰਮਾਤਮਾ ਸਭ ਵਿੱਚ ਵਿਆਪਕ ਹੈ ਉਸ ਦਾ ਨਾਮ ਜਪਿਆ ਕਰ ਦੇਨ ਦਿਆਰ ਦੁਖ ਭੰਜਨ ਗਾਇਓ ਗੁਰਮਤਿ ਨਾਮ ਪਦਾਰਥ ਲਹੇ ਰਹਾਓ ਜਿਸ ਮਨੁੱਖ ਨੇ ਦੀਨਾ ਉਤੇ ਦਇਆ ਕਰਨ ਵਾਲੇ ਦੁਖ ਆਧਾਰ ਨਾਸ ਕਰਨ ਵਾਲੇ ਪਰਮਾਤਮਾ ਦੀ ਸੇ ਸਲਾਹ ਕੀਤੀ ਗੁਰੂ ਦੀ ਮਾਦੇ ਰਾਹੀਂ ਉਸ ਨੇ ਵਾਹਮੋਲਾ ਹਰ ਨਾਮ ਲੱਭ ਲਿਆ ਕਾਇਆ ਨਗਰ ਨਗਰ ਹਰ ਬਸਿਓ ਮਤ ਗੁਰਮਤ ਹਰ ਹਰ ਸਹੇ ਏ ਭਾਈ ਉਂਜ ਤਾਂ ਹਰੇਕ ਸ਼ਰੀਰ ਸ਼ਹਿਰ ਵਿੱਚ ਪਰਮਾਤਮਾ ਵਾਸਤਾ ਹੈ ਪਰ ਗੁਰੂ ਦੀ ਮਤ ਦੀ ਬਰਕਤ ਨਾਲ ਹੀ ਇਹ ਨਿਚਾ ਬਣਦਾ ਹੈ ਸਰੀਰ ਸਰੋਵਰ ਨਾਮ ਹਰ ਪ੍ਰਗਟਿਓ ਕਾਰ ਮੰਦਰ ਹਰ ਪ੍ਰਭੁ ਲਹੇ ਜਿਸ ਸਰੀਰ ਸਰੋਵਰ ਵਿੱਚ ਪਰਮਾਤਮਾ ਦਾ ਨਾਮ ਪ੍ਰਗਟ ਹੁੰਦਾ ਹੈ ਉਸ ਹਿਰਦੇ ਘਰ ਵਿੱਚ ਉਸ ਹਿਰਦੇ ਮੰਦਰ ਵਿੱਚ ਪਰਮਾਤਮਾ ਲੱਭ ਪੈਂਦਾ ਹੈ ਜੋ ਨਰ ਭਰਮ ਭਰਮ ਉਧਿਆਨੇ ਤੇ ਸਾਖਤ ਮੋੜ ਮੁਹੇ ਪਰ ਹੈ ਪਾਈ ਜਿਹੜੇ ਮਨੁੱਖ ਮਾਇਆ ਦੀ ਖਾਤਰ ਹੀ ਇਸ ਸੰਸਾਰ ਜੰਗਲ ਵਿੱਚ ਪਟਕੇ ਹੋ ਮਰ ਗੁਜ਼ਾਰਦੇ ਹਨ ਓ ਮਨੋ ਕੇ ਪਰਮਾਤਮਾ ਨਾਲੋ ਟੁੱਟੇ ਰਹਿੰਦੇ ਹਨ ਜਿਉਂ ਮ੍ਰਿਗ ਨਾਭ ਬਸੈ ਬਾਸ ਬਸਣਾ ਭ੍ਰਮ ਭਰਮਿਓ ਝਾਰ ਗ헤 ਉਹ ਆਪਣਾ ਆਤਮਕ ਜੀਵਨ ਲੁਟਾ ਬੈਠਦੇ ਹਨ ਜਿਵੇਂ ਕਸਤੂਰੀ ਦੀ ਸੁਗੰਧੀ ਤਾਂ ਹਿਰਨ ਦੀ ਤੁੰਨੀ ਵਿੱਚ ਵਸਦੀ ਹੈ ਪਰ ਉਹ ਬਾਹਰ ਭਟਕ-ਭਟਕ ਕੇ ਝਾਲੀਆਂ ਸੁੰਘਦਾ ਫਿਰਦਾ ਹੈ ਤੁਮ ਵੱਡ ਆਗਮ ਆਗਾਦ ਬੋਧ ਪ੍ਰਭ ਮਤ ਦੇਵੋ ਹਰ ਪ੍ਰਭੁ ਲਹੇ ਏ ਹਰੀ ਏ ਪ੍ਰਭੂ ਤੋ ਬਹੁਤ ਅਪਹੁੰਚ ਹੈ ਤੋ ਜੀਵਾ ਦੇ ਸਮਝ ਤੋਂ ਪਰੇ ਹੈ ਜੇ ਤੂ ਆਪ ਹੀ ਅਕਲ ਬਖਸ਼ੇ ਤਾਹੇ ਤੈਨੋ ਜੀਵ ਮੇਰ ਸਾਗ ਦੇਹਨ ਜਨ ਨਾਨਕ ਕੋ ਗੁਰ ਹਾਥ ਸਿਰ ਧਰਿਓ ਹਰਿ ਰਾਮ ਨਾਮ ਰਵ ਰਹੇ ਏ ਨਾਨਕ ਜਿਸ ਸੇਵਕ ਦੇ ਸਿਰੋਤੇ ਗੁਰੂ ਨੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਉਮਨੋ ਕੋ ਸਦਾ ਪਰਮਾਤਮਾ ਦੇ ਨਾਮ ਵਿੱਚ ਲੀਂ ਜਾਂਦਾ ਹੈ। ਪਰਬਤੀ ਮਹੱਲਾ ਚੌਥਾ। ਰਾਗ ਪਰਬਤੀ ਵਿੱਚ ਉਚਾਨ ਕੀਤੀ ਹੋਈ ਇਹ ਤਾਂ ਗੁਰੂ ਰਾਮਦਾਸ ਜੀ ਦੀ ਬਾਣੀ ਹੈ। ਮਨ ਲਾਗੀ ਪ੍ਰੀਤਿ RAM ਨਾਮ ਹਰ ਹਰ ਜਪਿਓ ਹਰ ਪ੍ਰਭ ਵਟਫਾ। ਏ ਭਾਈ ਜਿਸਮਨ ਕੋ ਤੇ ਹਰੀ ਪ੍ਰਭੂ ਨੇ ਮਿਹਰ ਕੀਤੀ। ਉਸ ਦੇ ਹਿਰਦੇ ਵਿੱਚ ਗੁਰੂ ਦੇ ਬਚਨ ਪਿਆਰੇ ਲੱਗਣ ਲੱਗ ਪਏ ਸਤਗੁਰ ਬਚਨ ਸੁਖਾ ਨੇ ਹਿਰ ਹੈ ਹਰ ਧਾਰੀ ਹਰ ਪ੍ਰਭ ਕਿਰਪਾ ਓਸ ਦੇ ਮਨ ਵਿੱਚ ਪਰਮਾਤਮਾ ਦੇ ਨਾਮ ਦੀ ਪ੍ਰੀਤ ਪੈਦਾ ਹੋ ਗਈ ਉਸ ਨੇ ਸਭ ਤੋਂ ਵੱਡੇ ਹਰੀ ਪ੍ਰਭੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਮੇਰੇ ਮਨ ਪਜ ਰਾਮ ਨਾਮ ਹਰ ਨਿਮਖਫਾ हे मेरे मान परमात्मा दा नाम हर निमख हर वेले जपा कर हर हर दान दियो गुरु पूरै हर नामा मन तन बस फा रहाओ जिस मनख नु पूरे गुरु ने परमात्मा दा नाम जपान दी दात दे दीती उस दे मन विच उस दे हृदय विच हर नाम बस पया ਕਾਇ ਨਗਰ ਵਸਿਓ ਕਰਮੰਦਰ ਜਪ ਸੋ ਬਾ ਗੁਰਮੁਖ ਕਰਪਾਹਾ ਏ ਭਾਈ ਉੰਝ ਤਾਂ ਹਰੇਕ ਸ਼ਰੀਰ ਨਗਰ ਵਿੱਚ ਸ਼ਰੀਰ ਘਰ ਵਿੱਚ ਸ਼ਰੀਰ ਮੰਦਰ ਵਿੱਚ ਪਰਮਾਤਮਾ ਵਸਦਾ ਹੈ ਪਰ ਗੁਰੂ ਦੇ ਸਾਹਮਣੇ ਰਹਿਣ ਵਾਲੇ ਮਨੁੱਖ ਹੀ ਉਸ ਦਾ ਨਾਮ ਜਪ ਕੇ ਉਸ ਦੀ ਸੇਵਸਲਾਹ ਕਰਦੇ ਹਨ ਹਾਲਤ ਪਾਲਤ ਜਨ ਭੇ ਸੋਹੇਲੇ ਮੁਖ ਊਜਲ ਗੁਰਮੁਖ ਤਰਫਾ ਪ੍ਰਵੋਧਿਆ ਸੇਵਕ ਇਸ ਲੋਕ ਵਿੱਚ ਪਰਲੋਕ ਵਿੱਚ ਨਾਮ ਦੀ ਬਰਕਤ ਨਾਲ ਸੁਖੀ ਰਹਿੰਦੇ ਹਨ ਉਹਨਾਂ ਦੇ ਮੁਖ ਲੋਕ ਪਰਲੋਕ ਵਿੱਚ ਰੋਸ਼ਨ ਰਹਿੰਦੇ ਹਨ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ ਆਨਪੋ ਹਰ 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 ਲਿਵ ਲਾਗੀ ਹਰ ਉਰਤਾਰਿਓ ਗੁਰ ਨਿਮਖਫਾ ਏ ਪਾਈ ਪ੍ਰਮਾਤਮਾ ਉੱਤੇ ਕੋਈ ਡਰ ਭਉ ਪ੍ਰਭਾਵ ਨਹੀਂ ਪਾ ਸਕਦਾ ਗੁਰੂ ਦੇ ਰਾਹੀਂ ਜਿਸਮੁ ਨੁਖਨੇ ਉਸ ਪਰਮਾਤਮਾ ਵਿੱਚ ਸੂਰਤ ਜੋੜੀ ਉਸ ਪਰਮਾਤਮਾ ਨੂੰ ਇੱਕ ਨਿਮਖ ਵਾਸਤੇ ਵੀ ਹਿਰਦੇ ਵਿੱਚ ਵਸਾਇਆ ਕੋਟ ਕੋਟ ਕੇ ਦੁਖ ਸਭ ਜਾਣ ਕੇ ਹਰ ਦੂਰ ਕੀਏ ਇੱਕ ਪਲ ਫਾ ਪਰਮਾਤਮਾ ਨੇ ਉਸ ਸੇਵਕ ਦੇ ਕਰੋੜਾਂ ਜਨਮਾਂ ਦੇ ਪਾਪ ਇੱਕ ਪਲ ਵਿੱਚ ਦੂਰ ਕਰ ਦਿੱਤੇ ਤੁਮਰੇ ਜਾਣ ਤੋਂ ਮਹੀਤੇ ਜਾਣੇ ਪ੍ਰਭ ਜਾਣਿਓ ਜਾਣਤੇ ਮੁਖਫਾ ਹੇ ਪ੍ਰਭੂ ਤੇਰੇ ਭਗਤ ਤੇਰੀ ਹੀ ਮਿਹਰ ਨਾਲ ਜਗਤ ਵਿੱਚ ਪ੍ਰਗਟ ਹੁੰਦੇ ਹਨ ਹੇ ਪ੍ਰਭੂ ਜਿਨਾ ਨੇ ਤੇਰੇ ਨਾਲ ਸਾਝ ਪਾਈ ਉਹ ਸੇਵਕ ਇਹ ਜਤਵਾਲੇ ਹੋ ਜਾਂਦੇ ਹਨ ਹਰ ਹਰ ਆਪ ਤਰਿਓ ਹਰ ਜਨਮ ਹੈ ਜਨ ਨਾਨਕ ਹਰ ਪ੍ਰਭ ਇੱਕਾ ਹੈ ਹੇ ਭਾਈ ਪਰਮਾਤਮਾ ਨੇ ਆਪਣਾ ਆਪ ਆਪਣੇ ਭਗਤਾ ਦੇ ਅੰਦਰ ਰੱਖਿਆ ਹੁੰਦਾ ਹੈ ਤਾਂ ਹੀ ਹੇ ਪਾਈ ਪਰਮਾਤਮਾ ਦਾ ਸੇਵਕ ਗੁਰੂ ਨਾਨਕ ਅਤੇ ਹਰੀ ਪ੍ਰਭੂ ਇੱਕ ਰੂਪ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ